ਹੈਲੋ एवरीवन ਵੈਲਕਮ ਟੂ ਸਟਡੀ ਸ਼ੌਕਰਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਨਵੀਂ ਇਨਫੋਰਮੇਸ਼ਨ ਜਿਹੜੀ ਕਿ ਰਿਲੇਟਿਡ ਹੈ ਭਾਰਤ ਸਰਕਾਰ ਯੁਵਾ ਮਾਮਲੇ ਅਤੇ ਖੇਡ ਮੰਤਰਾਲੇ ਰਾਸ਼ਟਰੀ ਯੁਵਾ ਵਲੰਟੀਅਰਸ ਦੀ ਭਰਤੀ ਲਈ ਅਰਜ਼ੀਆਂ ਦੀ ਮੰਗ। ਤਾਂ ਨਵੀਆਂ ਪੋਸਟ ਜਿਹੜੀ ਇੱਥੇ ਆਊਟ ਹੋਈਆਂ ਨੇਗੀਆਂ ਤਾਂ ਆਪਾਂ ਦੇਖਦੇ ਹਾਂ ਇਹ ਹੈਗੀ। ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ ਜੀ, ਰਾਸ਼ਟਰੀ ਯੁਵਾ ਵਲੰਟੀਅਰਸ ਦੀ ਭਰਤੀ ਲਈ ਅਰਜ਼ੀਆਂ ਦੀ ਮੰਗ ਇੱਥੇ ਕੀਤੀ ਗਈ ਹੈ। ਤਾਂ ਪੂਰਾ ਜਿਹੜਾ ਨੋਟਿਸ ਹੈ ਪੜ੍ਹਦੇ ਹਾਂ ਆਪਾਂ ਕੀ ਕੁਛ ਇਹਦੇ ਵਿੱਚ ਲਿਖਿਆ ਹੋਇਆ ਅਤੇ ਕਿਹੜੀ ਪੋਸਟਾਂ ਜਿਹੜੀਆਂ ਨੇ ਇੱਥੇ ਹੈਗੀਆਂ ਨੇ, ਕੀ ਕੁਛ ਉਹਨਾਂ ਨੇ ਕੰਮ ਕਰਨਾ ਹੋਏਗਾ। ਭਾਰਤ ਸਰਕਾਰ ਵੱਲੋਂ ਨੌਜਵਾਨ ਵਿਅਕਤੀਆਂ ਦੀ ਮਦਦ ਨਾਲ ਨੌਜਵਾਨਾਂ ਨੂੰ ਆਪਣੀ ਤਾਕਤ ਸਹੀ ਦਿਸ਼ਾ ਵਿੱਚ ਲੈ ਕੇ ਜਾਣ ਲਈ ਅਤੇ ਸਵੈ ਗਰੁੱਪ ਵਿੱਚ ਦੇਸ਼ ਨਿਰਮਾਣ ਦੀ ਗਤੀਵਿਧੀਆਂ ਨੂੰ ਆਯੋਜਨ ਕਰਨ ਦੀ ਸਮਰੱਥਾ ਪੈਦਾ ਕਰਨਾ। ਚੁਣੇ ਗਏ ਵਲੰਟੀਅਰਸ ਨੂੰ ਚੁਣੇ ਗਏ ਵਲੰਟੀਅਰਸ ਨੂੰ ਕੀ ਕੁਝ ਕੰਮ ਕਰਨਾ ਹੋਏਗਾ। ਚੁਣੇ ਗਏ ਵਲੰਟੀਅਰਸ ਨੂੰ ਸਿਹਤ, ਸਾਖਰਤਾ, ਸਫਾਈ, ਲਿੰਗ ਅਨੁਪਾਤ ਅਤੇ ਹੋਰ ਸਮਾਜਿਕ ਮੁੱਦਿਆਂ ਦੀ ਚੇਤਨਾ ਸੰਬੰਧੀ ਜਾਗਰੂਕਤਾ ਪੈਦਾ ਕਰਨਾ ਅਤੇ ਆਪਾਤਕਾਲੀਨ ਸਥਿਤੀਆਂ ਵਿੱਚ ਪ੍ਰਸ਼ਾਸਨ ਦਾ ਵੱਖ-ਵੱਖ ਕੰਮਾਂ ਵਿੱਚ ਸਹਿਯੋਗ ਕਰਨਾ ਹੋਵੇਗਾ। ਤਾਂ ਤੁਹਾਨੂੰ ਸਾਰੇ ਕਿਤੇ ਜਿਹੜੇ ਆਪਣੇ ਸਮਾਜ ਦੇ ਵਿੱਚ ਸਿਹਤ, ਸਾਖਰਤਾ, ਸਫਾਈ, ਲਿੰਗ ਅਨੁਪਾਤ ਅਤੇ ਹੋਰ ਸਮਾਜਿਕ ਮੁੱਦਿਆਂ ਦੇ ਰਿਗਾਰਡਿੰਗ ਤੁਹਾਨੂੰ ਚੇਤਨਾ ਜਿਹੜੀ ਹੈ ਲੋਕਾਂ ਦੇ ਵਿੱਚ ਜਾਗਰੂਕ ਕਰਨੀ ਹੋਏਗੀ। ਆਪਾਤਕਾਲੀਨ ਕੋਈ ਐਮਰਜੈਂਸੀ ਵਾਲੀ ਕੋਈ ਸਿਚੁਏਸ਼ਨ ਆਉਂਦੀ ਹੈ ਤਾਂ ਉਹਦੇ ਵਿੱਚ ਸਰਕਾਰ ਦਾ, ਪ੍ਰਸ਼ਾਸਨ ਦਾ ਸਹਿਯੋਗ ਕਰਨਾ ਹੋਏਗਾ। ਯੋਗਤਾਵਾਂ ਤੁਹਾਡੀ ਕੀ ਹੋਣੀ ਚਾਹੀਦੀਆਂ ਨੇ? ਸਿੱਖਿਅਤ ਯੋਗਤਾ 10ਵੀਂ ਪਾਸ ਹੋਣੀ ਚਾਹੀਦੀ ਹੈ। ਉਮਰ 18 ਤੋਂ 29 ਸਾਲ ਦੇ ਦਰਮਿਆਨ, ਮਿਤੀ 1 ਅਪ੍ਰੈਲ 2021 ਤੱਕ ਤੁਹਾਡੀ 18 ਤੋਂ 29 ਦੇ ਵਿੱਚ ਹੋਣੀ ਚਾਹੀਦੀ ਹੈ। ਕੋਈ ਵੀ ਰੈਗੂਲਰ ਵਿਦਿਆਰਥੀ ਰਾਸ਼ਟਰੀ ਯੁਵਾ ਵਲੰਟੀਅਰ ਲਈ ਯੋਗ ਨਹੀਂ ਹੋਵੇਗਾ। ਕੋਈ ਵੀ ਰੈਗੂਲਰ ਵਿਦਿਆਰਥੀ, ਅਗਰ ਤੁਸੀਂ ਕਿਤੇ ਰੈਗੂਲਰ ਸਟੱਡੀ ਕਰ ਰਹੇ ਹੋ ਤਾਂ ਉਹ ਤੁਸੀਂ ਇੱਥੇ ਜਿਹੜਾ ਵਲੰਟੀਅਰ ਨਹੀਂ ਬਣ ਸਕਦੇ। ਮਾਨ ਭੱਤਾ ਕਿਹੜਾ ਹੋਏਗਾ, ਕਿੰਨਾ ਹੋਏਗਾ? ਉਹ ਉੱਕਾ ਪੁੱਕਾ 5000 ਜਿਹੜਾ ਹੈਗਾ ਰੁਪਇਆ ਪ੍ਰਤੀ ਮਹੀਨਾ ਜਿਹੜਾ ਉਹਨਾਂ ਨੂੰ ਦਿੱਤਾ ਜਾਏਗਾ। ਇਹ ਨਾ ਹੀ ਕੋਈ ਭੁਗਤਾਨ ਰੋਜ਼ਗਾਰ ਹੈ ਅਤੇ ਨਾ ਹੀ ਕੋਈ ਵਲੰਟੀਅਰ ਸਰਕਾਰ ਦੇ ਰੋਜ਼ਗਾਰ ਲਈ ਦਾਅਵਾ ਕਰਨ ਅਤੇ ਨਾ ਹੀ ਕਾਨੂੰਨੀ ਅਧਿਕਾਰ ਲਈ ਹੱਕਦਾਰ ਹੋਵੇਗਾ। ਕਿਵੇਂ ਅਰਜੀ ਦੇ ਸਕਦੇ ਹੋ? ਵਧੇਰੇ ਜਾਣਕਾਰੀ ਲਈ ਵਿਭਾਗ ਦੀ ਵੈਬਸਾਈਟ, ਤਾਂ ਉਹਨਾਂ ਦੀ ਵੈਬਸਾਈਟ ਹੈਗੀ ਹੈ, ਦੇਖ ਸਕਦੇ ਹੋ। ਆਹ ਵੈਬਸਾਈਟ ਇਹਨਾਂ ਨੇ ਦਿੱਤੀ ਹੋਈ ਹੈ ਅਤੇ ਵੇਖ ਸਕਦੇ ਹੋ ਅਤੇ ਔਨਲਾਈਨ ਅਤੇ ਆਫਲਾਈਨ ਭਰ ਸਕਦੇ ਹੋ ਜਾਂ ਨਿਮਨ ਦਫ਼ਤਰ ਨਾਲ ਵੀ ਸੰਪਰਕ ਕਰ ਸਕਦੇ ਹੋ। ਅਰਜੀ ਫਾਰਮ ਨਿਮਨ ਦਿੱਤੇ ਦਫ਼ਤਰ ਤੋਂ ਪ੍ਰਾਪਤ ਕੀਤੇ ਜਾ ਸਕਦੇ ਹਨ ਅਤੇ ਨਿਮਨ ਦਫ਼ਤਰ ਵਿੱਚ ਜਮ੍ਹਾਂ ਕਰਵਾ ਸਕਦੇ ਹਨ। ਅਰਜੀ ਫਾਰਮ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਜਿਹੜੀ ਹੈਗੀ ਜੀ ਉਹ ਹੈਗੀ 8 ਮਾਰਚ 2021। ਤਾਂ 8 ਮਾਰਚ 2021 ਜਿਹੜੀ ਹੈ ਉਹਨਾਂ ਦੀ ਲਾਸਟ ਡੇਟ ਹੈ। ਦੇਖੋ ਜੀ ਇੱਥੇ ਮੈਂਸ਼ਨ ਹੈ 8 ਮਾਰਚ 2021 ਇਸ ਦੀ ਲਾਸਟ ਡੇਟ ਹੈ। ਇੱਥੇ ਤੱਕ ਤੁਸੀਂ ਆਪਣੀ ਐਪਲੀਕੇਸ਼ਨਸ ਫਿਲ ਕਰਵਾ ਸਕਦੇ ਹੋ। 10th ਤੁਹਾਡੀ ਮਿਨੀਮਮ ਹੋਣੀ ਚਾਹੀਦੀ ਹੈ ਅਤੇ ਤੁਸੀਂ ਕਿਤੋਂ ਦੀ ਰੈਗੂਲਰ ਅਗਰ ਸਟੂਡੈਂਟ ਨਹੀਂ ਹੋ, ਤੁਸੀਂ ਆਪਣੀ ਸਟੱਡੀ ਅੱਗੇ ਨਹੀਂ ਕਰ ਰਹੇ ਹੋ ਤਾਂ ਤੁਸੀਂ ਇੱਥੇ ਜਿਹੜੇ ਐਜ਼ ਅ ਵਲੰਟੀਅਰ ਕੰਮ ਕਰ ਸਕਦੇ ਹੋ। ਤਾਂ ਜਿਹੜੇ 10th ਪਾਸ ਕੀਤੇ ਉਸ ਤੋਂ ਬਾਅਦ ਨਹੀਂ, ਅਗਰ ਉਹ ਪੜ੍ਹ ਸਕੇ, ਨਹੀਂ ਅੱਗੇ ਜਾ ਸਕੇ ਜਾਂ ਰੈਗੂਲਰ ਸਟੂਡੈਂਟ ਨਹੀਂ ਹੈਗੇ, ਉਹ ਕਿਤੇ ਰੈਗੂਲਰ ਸਟੱਡੀ ਨਹੀਂ ਕਰ ਰਹੇ ਤਾਂ ਨਾਲ ਵਲੰਟੀਅਰ ਦਾ ਕੰਮ ਵੀ ਕਰ ਸਕਦੇ ਆ। 5000 ਉੱਕਾ ਬੁੱਕਾ ਪ੍ਰਤੀ ਮਹੀਨਾ ਜਿਹੜਾ ਉਹਨਾਂ ਨੂੰ ਦਿੱਤਾ ਜਾਏਗਾ। ਅਪਲਾਈ ਕਰਨ ਦੀ ਲਾਸਟ ਡੇਟ 8 ਮਾਰਚ ਹੈ। ਤੁਸੀਂ ਅਪਲਾਈ ਔਨਲਾਈਨ ਵੀ ਕਰ ਸਕਦੇ ਹੋ, ਆਫਲਾਈਨ ਵੀ ਕਰ ਸਕਦੇ ਹੋ। ਉਹਨਾਂ ਨੇ ਇੱਥੇ ਆਪਣੀ ਆਫੀਸ਼ੀਅਲ ਵੈਬਸਾਈਟ ਵੀ ਦਿੱਤੀ ਹੋਈ ਹੈ, ਤੁਸੀਂ ਇਸ ਵੈਬਸਾਈਟ 'ਤੇ ਜਾ ਕੇ ਵੀ ਦੇਖ ਸਕਦੇ ਹੋ। ਜੇ ਤੁਸੀਂ ਆਫਲਾਈਨ ਜਿਹੜਾ ਹੈ ਅਪਲਾਈ ਕਰਨਾ ਤਾਂ ਉਹਨਾਂ ਦੇ ਦਫ਼ਤਰ ਦਾ ਐਡਰੈਸ ਇੱਥੇ ਦਿੱਤਾ ਹੋਇਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਵਧੇਰੇ ਜਾਣਕਾਰੀ ਲਈ ਹੇਠ ਲਿਖੇ ਪਤੇ 'ਤੇ ਸੰਪਰਕ ਕਰੋ। ਤਾਂ ਦੇਖੋ, ਜ਼ਿਲ੍ਹਾ ਯੂਥ ਅਫਸਰ, ਨਹਿਰੂ ਯੁਵਾ ਕੇਂਦਰ, ਜਵਾਲਾਮੁਖੀ ਹੋਸਟਲ, ਪੰਜਾਬ ਇੰਜੀਨੀਅਰਿੰਗ ਕਾਲਜ ਕੈਂਪਸ, ਗੇਟ ਨੰਬਰ 1, ਸੈਕਟਰ 12, ਚੰਡੀਗੜ੍ਹ। ਨਾਲ ਹੀ ਫੋਨ ਨੰਬਰ ਦਿੱਤੇ ਹੋਏ ਅਤੇ ਮੋਬਾਈਲ ਨੰਬਰ ਦਿੱਤਾ ਹੋਇਆ। ਤਾਂ ਇੱਥੇ ਜਾ ਕੇ ਤੁਸੀਂ ਜਿਹੜਾ ਹੈ ਕੰਟੈਕਟ ਕਰ ਸਕਦੇ ਹੋ। ਨਾਲ ਹੀ ਫੋਨ ਨੰਬਰ ਦਿੱਤੇ ਹੋਏ ਹੈ, ਵੈਬਸਾਈਟ ਉਹਨਾਂ ਨੇ ਪ੍ਰੋਵਾਈਡ ਕੀਤੀ ਹੋਈ ਹੈ। ਅਤੇ ਜੇ ਕੋਈ ਵੀ ਇੰਟਰਸਟਡ ਹੈਗਾ ਉਹਨਾਂ ਲਈ ਵਧੀਆ ਮੌਕਾ ਹੈ, ਇੱਥੇ ਉਹ ਅਪਲਾਈ ਕਰ ਸਕਦੇ ਆ। ਅਗਰ ਤੁਹਾਡੇ ਆਸ-ਪਾਸ ਕੋਈ ਇੱਦਾਂ ਦਾ ਹੈ ਜਿਸ ਨੂੰ ਇਸ ਤਰ੍ਹਾਂ ਦੀ ਪੋਸਟ ਜਾਂ ਵਲੰਟੀਅਰ ਬਣਨ ਦੀ ਜ਼ਰੂਰਤ ਹੈ ਤਾਂ ਉਸਨੂੰ ਪਲੀਜ਼ ਉਸ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਤਾਂ ਉਸਨੂੰ ਇਹਨਾਂ ਪੋਸਟ ਔਰ ਇਹਨਾਂ ਵਲੰਟੀਅਰਸ ਬਾਰੇ ਦੱਸੋ, ਇੱਥੇ ਅਪਲਾਈ ਕਰਕੇ ਵਲੰਟੀਅਰ ਬਣ ਕੇ ਆਪਣਾ ਮਹੀਨੇ ਦਾ 5000 ਜਿਹੜਾ ਉਹ ਲੈ ਸਕੇ। ਅਪਲਾਈ ਕਰਨ ਦੀ ਲਾਸਟ ਡੇਟ 8 ਮਾਰਚ 2021 ਹੈ। ਹਾਂਜੀ, ਆਪਾਂ ਗੱਲ ਕਰਦੇ ਹਾਂ ਹੁਣ ਇੱਕ ਨਵੇਂ ਨੋਟਿਸ ਬਾਰੇ ਜਿਹੜਾ ਅੱਜ ਹੀ ਦ ਟ੍ਰਿਬਿਊਨ ਦੇ ਵਿੱਚ ਨਵਾਂ ਇਸ਼ਤਿਹਾਰ ਜਾਰੀ ਕੀਤਾ ਗਿਆ। ਪੰਜਾਬ ਜਲ ਸਰੋਤ ਪ੍ਰਬੰਧਨ ਅਤੇ ਵਿਕਾਸ ਨਿਗਮ ਲਿਮਟਿਡ, ਪੰਜਾਬ ਜਲ ਸਰੋਤ ਪ੍ਰਬੰਧਨ ਨਾਲ ਇਹ ਨੋਟਿਸ ਜਿਹੜਾ ਰਿਲੇਟ ਕਰਦਾ। ਤਾਂ ਦੇਖਦੇ ਹਾਂ ਕਿਹੜੀਆਂ ਜਨਤਕ ਨਿਯੁਕਤੀਆਂ ਜਿਹੜੀਆਂ ਇੱਥੇ ਆਊਟ ਹੋਈਆਂ ਨੇ। ਇਸ਼ਤਿਹਾਰ ਨੰਬਰ ਤੁਸੀਂ ਇੱਥੇ ਦੇਖ ਸਕਦੇ ਹੋ, ਨੰਬਰ 01/2021। ਤਾਂ ਪੰਜਾਬ ਜਲ ਸਰੋਤ ਪ੍ਰਬੰਧਨ ਅਤੇ ਵਿਕਾਸ ਨਿਗਮ ਲਿਮਟਿਡ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਇੱਕ ਜਿਹੜੀ ਇੱਥੇ ਪੋਸਟ ਆ ਉਹ ਹੈ ਕੰਪਨੀ ਸਕੱਤਰ ਦੀ ਇੱਕ ਪੋਸਟ, ਟਿਊਬਵੈਲ ਆਪਰੇਟਰ ਦੀ 253 ਪੋਸਟ, ਇਲੈਕਟ੍ਰੀਸ਼ੀਅਨ 8 ਪੋਸਟਾਂ ਇੱਥੇ ਇਲੈਕਟ੍ਰੀਸ਼ੀਅਨ ਦੀਆਂ ਨੇ। ਅਤੇ ਟੋਟਲ ਜਿਹੜੇ ਇੱਥੇ ਪੋਸਟਾਂ ਨੇ 262 ਪੋਸਟਾਂ ਜਿਹੜੀਆਂ ਇੱਥੇ ਟੋਟਲ ਆਊਟ ਹੋਈਆਂ ਨੇ। ਅਸਾਮੀਆਂ ਨੂੰ ਸਿੱਧੀ ਭਰਤੀ ਰਾਹੀਂ ਭਰਨ ਲਈ ਨਿਗਮ ਦੀ ਵੈਬਸਾਈਟ ਇੱਥੇ ਦਿੱਤੀ ਹੋਈ ਹੈ। ਅਤੇ ਇਹ ਜਿਹੜੀ ਹੈਗੀ ਹੈ ਜੀ, ਉੱਥੇ ਜਾ ਕੇ ਤੁਸੀਂ ਰਿਕਰੂਟਮੈਂਟ ਵਾਲੇ ਅੱਗੇ ਆਪਸ਼ਨ ਦੇ ਵਿੱਚ ਕਲਿੱਕ ਕਰਕੇ ਤੁਸੀਂ ਇਹਦੇ ਰਿਗਾਰਡਿੰਗ ਸਾਰੀ ਇਨਫੋਰਮੇਸ਼ਨ ਦੇਖ ਸਕਦੇ ਹੋ। ਕੰਪਨੀ ਸਕੱਤਰ ਦੀ 1, ਟਿਊਬਵੈਲ ਆਪਰੇਟਰ ਦੀ 253, ਇਲੈਕਟ੍ਰੀਸ਼ੀਅਨ ਦੀਆਂ 8, ਕੁੱਲ 262 ਸਿੱਧੀ ਭਰਤੀ ਨਾਲ ਜਿਹੜੀਆਂ ਅਸਾਮੀ ਨਿਕਲੀਆਂ ਨੇ। ਵੈਬਸਾਈਟ ਮੈਂ ਤੁਹਾਨੂੰ ਦੱਸ ਦਿੱਤੀ ਹੈ, ਇੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਅਤੇ ਯੋਗ ਉਮੀਦਵਾਰਾਂ ਤੋਂ ਮਿਤੀ 22 ਫਰਵਰੀ 2021 ਤੋਂ 14 ਮਾਰਚ 2021 ਤੱਕ ਸ਼ਾਮ 5 ਵਜੇ ਤੱਕ ਔਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਤਾਂ ਅਪਲਾਈ ਔਨਲਾਈਨ ਕਰਨਾ ਕਦੋਂ ਸ਼ੁਰੂ ਹੋਏਗਾ? 22 ਫਰਵਰੀ ਤੋਂ। ਲਾਸਟ ਡੇਟ ਕੀ ਹੈ? 14 ਮਾਰਚ। ਇਸ ਭਰਤੀ ਦੀ ਵਿਸਥਾਰਪੂਰਵਕ ਨੋਟਿਸ ਅਤੇ ਜਾਣਕਾਰੀ, ਜਿਵੇਂ ਕਿ ਅਪਲਾਈ ਕਰਨ ਦਾ ਢੰਗ, ਅਸਾਮੀਆਂ ਦੀ ਸ਼੍ਰੇਣੀ ਵਾਈਜ਼ ਵਰਗੀਕਰਨ, ਵਿਦਿਅਕ ਯੋਗਤਾ, ਉਮਰ ਸੀਮਾ, ਚੋਣ ਵਿਧੀ ਦਾ ਤਰੀਕਾ ਤੇ ਹੋਰ ਨਿਯਮ ਜਿਹੜੇ ਹੈਗੇ ਨੇ, ਟਰਮਸ ਐਂਡ ਕੰਡੀਸ਼ਨਸ ਅਤੇ ਸੰਪਰਕ ਲਈ ਈਮੇਲ ਆਦਿ ਨਿਗਮ ਦੀ ਵੈਬਸਾਈਟ, ਇਹ ਸਾਰੀ ਵੈਬਸਾਈਟ ਜਿਹੜੀ ਇਕੱਠੀ ਇੱਥੇ ਦਿੱਤੀ ਹੋਈ ਤੁਸੀਂ ਦੇਖ ਸਕਦੇ ਹੋ ਤੇ ਉਪਲਬਧ ਹਨ। ਤਾਂ ਇਹ ਸਾਰਾ ਜਿਹੜਾ ਹੈਗਾ ਇਹ ਡਿਟੇਲਡ ਇਨਫੋਰਮੇਸ਼ਨ ਜਿਹੜੀ ਹੈ
ਜਿਹੜੀ ਹੈਗੀ ਕੈਟੇਗਰੀ ਵਾਈਜ਼ ਵਰਗੀਕਰਨ ਹੈ, ਵਿਦਿਅਕ ਯੋਗਤਾ ਹੈ, ਉਮਰ ਸੀਮਾ ਕਿੰਨੀ ਹੋਣੀ ਚਾਹੀਦੀ ਹੈ, ਚੋਣ ਵਿਧੀ ਦਾ ਢੰਗ ਕੀ ਰਹੇਗਾ, ਕਿਹੜੀ ਟਰਮਸ ਐਂਡ ਕੰਡੀਸ਼ਨ ਹੈ, ਉਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਆਹ ਜਿਹੜੀ ਵੈਬਸਾਈਟ ਹੈ ਇਸ ਦੇ ਵਿੱਚ ਤੁਸੀਂ ਰਿਕਰੂਟਮੈਂਟ 'ਤੇ ਜਾ ਕੇ ਕਲਿੱਕ ਕਰੋਗੇ ਤਾਂ ਉੱਥੇ ਤੁਹਾਨੂੰ ਡਿਟੇਲਡ ਇਨਫੋਰਮੇਸ਼ਨ ਜਿਹੜੀ ਇੱਥੇ ਮਿਲ ਜਾਏਗੀ। ਜਿਹੜੀਆਂ ਪੋਸਟਾਂ ਮੈਂ ਤੁਹਾਨੂੰ ਦੱਸ ਦਿੱਤੀਆਂ, ਕੁੱਲ ਜਿਹੜੀਆਂ ਇੱਥੇ ਪੋਸਟਾਂ ਨੇ 262 ਨੇ, ਇਲੈਕਟ੍ਰੀਸ਼ੀਅਨ ਦੀਆਂ 8 ਨੇ, ਟਿਊਬਵੈਲ ਆਪਰੇਟਰ ਦੀਆਂ 253 ਤੇ ਕੰਪਨੀ ਸਕੱਤਰ ਦੀ ਇੱਕ ਪੋਸਟ ਹੈ। ਤੇ ਇਹ ਹੈਗੀ ਹੈ ਜੀ ਪੰਜਾਬ ਜਲ ਸਰੋਤ ਪ੍ਰਬੰਧਨ ਤੇ ਵਿਕਾਸ ਨਿਗਮ ਲਿਮਟਿਡ ਦੇ ਵਿੱਚ ਇਹ ਪੋਸਟਾਂ ਜਿਹੜੀਆਂ ਆਊਟ ਹੋਈਆਂ ਨੇ ਅੱਜ ਹੀ। ਤੇ ਜਿਹਨਾਂ ਨੇ ਵੀ ਇਸ ਪੋਸਟ ਨੂੰ ਅਵੇਲ ਕਰਨਾ ਉਹ ਕਰ ਸਕਦਾ, ਚੰਗਾ ਮੌਕਾ ਹੈ ਤੇ ਸਿੱਧੀ ਭਰਤੀ ਜਿਹੜੀ ਹੈ ਰੱਖੀ ਗਈ ਹੈ, ਤਾਂ ਤੁਸੀਂ ਦੇਖ ਸਕਦੇ ਹੋ। ਬਾਕੀ ਡਿਟੇਲਡ ਇਨਫੋਰਮੇਸ਼ਨ ਲਈ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਕੰਟੈਕਟ ਕਰ ਸਕਦੇ ਹੋ। ਇਹ ਸੀਗੀ ਜੀ ਅੱਜ ਦੀ ਇਨਫੋਰਮੇਸ਼ਨ। ਆਪਾਂ ਵਲੰਟੀਅਰਸ ਦੇ ਰਾਸ਼ਟਰੀ ਵਲੰਟੀਅਰਸ ਦੀ ਜਿਹੜੀ ਭਰਤੀ ਦੀ ਗੱਲ ਕੀਤੀ, ਉੱਥੇ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ, ਉੱਥੇ ਤੁਸੀਂ ਆਨਲਾਈਨ ਆਫਲਾਈਨ ਦੋਨੇ ਤਰੀਕੇ ਨਾਲ ਫਿਲ ਕਰ ਸਕਦੇ ਹੋ। ਤੇ ਦੂਜੀ ਆਪਾਂ ਗੱਲ ਕੀਤੀ ਹੈ ਪੰਜਾਬ ਜਲ ਸਰੋਤ ਪ੍ਰਬੰਧਨ ਅਤੇ ਵਿਕਾਸ ਨਿਗਮ ਲਿਮਟਿਡ ਦੇ ਵਿੱਚ 262 ਕੁੱਲ ਅਸਾਮੀਆਂ ਦੀ। ਤਾਂ ਆਈ ਹੋਪ ਤੁਹਾਡੇ ਲਈ ਇਨਫੋਰਮੇਸ਼ਨ ਜਿਹੜੀ ਯੂਜ਼ਫੁਲ ਰਹੀ ਹੋਏਗੀ। ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜਾ ਵੀ ਇਸਦੇ ਲਈ ਯੋਗ ਹੋਵੇ ਤੇ ਜਿਹਨੂੰ ਵੀ ਇਹਨਾਂ ਪੋਸਟ ਦੀ ਜ਼ਰੂਰਤ ਹੋਵੇ ਤਾਂ ਉਹਨਾਂ ਤੱਕ ਤੁਸੀਂ ਇਨਫੋਰਮੇਸ਼ਨ ਜ਼ਰੂਰ ਪਹੁੰਚਾਓ। ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੇ ਸਾਰੀਆਂ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। ਤੇ ਨਾਲ ਹੀ ਤੁਸੀਂ ਮੈਨੂੰ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਥੈਂਕ ਯੂ।